ਪਿਆਰੇ ਵਿਦਿਆਰਥੀਓ, ਭਾਰਤੀ ਸੰਵਿਧਾਨ ਦੀਆਂ ਵਿਵਸਥਾਵਾਂ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਨੂੰ ਸੰਵਿਧਾਨ ਦੇ ਢਾਂਚੇ ਬਾਰੇ ਜਾਣਕਾਰੀ ਪ੍ਰਾਪਤ ਹੋਵੇ ਕਿ ਸੰਵਿਧਾਨ ਦਾ ਜੋ ਸਰੀਰਕ ਢਾਂਚਾ ਹੈ ਉਹ ਕਿਸ ਤਰ੍ਹਾਂ ਦਾ ਹੈ। ਜਿੰਨਾ ਚਿਰ ਸੰਵਿਧਾਨ ਦੇ ਸਾਨੂੰ ਢਾਂਚੇ ਬਾਰੇ ਜਾਣਕਾਰੀ ਨਹੀਂ ਹੈ, ਉਨਾ ਚਿਰ ਅਸੀਂ ਸੰਵਿਧਾਨ ਦੀਆਂ ਵਿਵਸਥਾਵਾਂ ਨੂੰ ਚੰਗੀ ਤਰ੍ਹਾਂ ਨਹੀਂ ਸਮਝ ਸਕਦੇ। ਇਸ ਕੁਐਸਚਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਸੰਵਿਧਾਨ ਦੀ ਜੋ ਸਰੀਰਕ ਰਚਨਾ ਹੈ, ਜੋ ਸੰਗਠਨ ਹੈ, ਜੋ ਸਟਰਕਚਰ ਹੈ ਸੰਵਿਧਾਨ ਦਾ, ਉਸ ਬਾਰੇ ਅਸੀਂ ਇੱਕ ਪੰਛੀ ਝਾਤ ਮਾਰ ਸਕੀਏ ਤਾਂ ਕਿ ਸਾਨੂੰ ਸੰਵਿਧਾਨ ਦੀਆਂ ਵਿਵਸਥਾਵਾਂ ਹਨ ਜੋ ਉਹਨਾਂ ਨੂੰ ਸਮਝਣ ਦੇ ਵਿੱਚ ਆਸਾਨੀ ਰਹੇ। ਸੰਵਿਧਾਨ ਦੇ ਢਾਂਚੇ ਨੂੰ ਅਸੀਂ ਮੁੱਖ ਤੌਰ 'ਤੇ ਤਿੰਨ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ। ਸਭ ਤੋਂ ਪਹਿਲਾ ਭਾਗ ਹੈ ਪ੍ਰਸਤਾਵਨਾ। ਇਹ ਸੰਵਿਧਾਨ ਦੇ ਅੱਗੇ ਲੱਗੀ ਹੋਈ ਹੈ। ਪ੍ਰਸਤਾਵਨਾ ਦੱਸਦੀ ਹੈ ਕਿ ਸੰਵਿਧਾਨ ਦਾ ਉਦੇਸ਼ ਕੀ ਹੈ। ਇਸ ਸੰਵਿਧਾਨ ਨੂੰ ਬਣਾ ਕੇ ਜੋ ਸਾਡੀ ਸੰਵਿਧਾਨ ਸਭਾ, ਜਿਸ ਨੇ ਸੰਵਿਧਾਨ ਬਣਾਇਆ ਸੀ, ਉਹ ਕੀ ਪ੍ਰਾਪਤ ਕਰਨਾ ਚਾਹੁੰਦੀ ਹੈ, ਕਿਸ ਤਰ੍ਹਾਂ ਦੇ ਰਾਜ ਪ੍ਰਬੰਧ ਦਾ ਗਠਨ ਕਰਨਾ ਚਾਹੁੰਦੀ ਹੈ, ਕਿਸ ਤਰ੍ਹਾਂ ਦੇ ਦੇਸ਼ ਦਾ ਨਿਰਮਾਣ ਕਰਨਾ ਚਾਹੁੰਦੀ ਹੈ। ਪ੍ਰਸਤਾਵਨਾ ਵਿੱਚ ਸਾਨੂੰ ਸੰਵਿਧਾਨ ਦੇ ਉਦੇਸ਼ਾਂ ਦਾ ਵਰਣਨ ਮਿਲਦਾ ਹੈ। ਇਸ ਲਈ ਇਸ ਪ੍ਰਸਤਾਵਨਾ ਨੂੰ ਸੰਵਿਧਾਨ ਦੀ ਕੁੰਜੀ ਕਿਹਾ ਜਾਂਦਾ ਹੈ, ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਦੂਸਰੇ ਨੰਬਰ 'ਤੇ ਹੈ ਸੰਵਿਧਾਨ ਦਾ ਮੁੱਖ ਭਾਗ। ਸੰਵਿਧਾਨ ਦੀ ਜੋ ਮੇਨ ਬਾਡੀ ਹੈ ਉਸਨੂੰ ਅੱਗੇ 22 ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ ਅਤੇ ਅਖੀਰ 'ਤੇ ਇਹਨਾਂ 22 ਭਾਗਾਂ ਤੋਂ ਬਾਅਦ ਹਨ ਅਨੁਸੂਚੀਆਂ ਜਾਂ ਸ਼ਡਿਊਲਸ। ਸੰਵਿਧਾਨ ਦੇ ਵਿੱਚ 12 ਅਨੁਸੂਚੀਆਂ ਹਨ ਇਸ ਸਮੇਂ। ਜੋ ਸੰਵਿਧਾਨ ਦਾ ਮੁੱਖ ਹਿੱਸਾ ਹੈ, ਮੇਨ ਬਾਡੀ ਹੈ ਸੰਵਿਧਾਨ ਦੀ, ਆਓ ਹੁਣ ਉਸ 'ਤੇ ਅਸੀਂ ਨਿਗਾਹ ਮਾਰਦੇ ਹਾਂ ਕਿ ਉਸ ਵਿੱਚ ਉਸਦਾ ਅੱਗੇ ਕਿਸ ਤਰ੍ਹਾਂ ਦਾ ਗਠਨ ਕੀਤਾ ਗਿਆ ਹੈ, ਕਿਸ ਤਰ੍ਹਾਂ ਉਸ ਨੂੰ ਸਿਸਟਮੈਟਿਕ ਤਰੀਕੇ ਦੇ ਨਾਲ ਸੰਵਿਧਾਨ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ 'ਤੇ ਵੱਖੋ ਵੱਖਰੀਆਂ ਵਿਵਸਥਾਵਾਂ ਨੂੰ ਰੱਖਿਆ ਗਿਆ ਹੈ। ਸੰਵਿਧਾਨ ਦਾ ਜੋ ਪਹਿਲਾ ਭਾਗ ਹੈ, ਸੰਵਿਧਾਨ ਦੀ ਵੰਡ ਸਭ ਤੋਂ ਪਹਿਲਾਂ ਭਾਗਾਂ ਵਿੱਚ ਕੀਤੀ ਗਈ ਹੈ। ਜੋ ਪਹਿਲਾ ਭਾਗ ਹੈ ਉਹ ਸਾਨੂੰ ਦੱਸਦਾ ਹੈ ਕਿ ਭਾਰਤ ਜਾਂ ਭਾਰਤੀ ਸੰਘ ਹੈ ਜਿਹੜਾ, ਇਸਦਾ ਨਾਮ ਕੀ ਹੋਵੇਗਾ ਅਤੇ ਇਸਦੇ ਖੇਤਰ ਕਿਹੜੇ ਕਿਹੜੇ ਹੋਣ, ਕਿਸ ਤਰ੍ਹਾਂ ਦੇ ਹੋਣਗੇ। ਇਹ ਆਰਟੀਕਲ, ਇਸ ਵਿੱਚ 1 ਤੋਂ ਲੈ ਕੇ 4 ਤੱਕ ਆਰਟੀਕਲ ਸ਼ਾਮਿਲ ਹਨ। ਸੰਵਿਧਾਨ ਦਾ ਜੋ ਦੂਸਰਾ ਭਾਗ ਹੈ ਉਹ ਸਾਨੂੰ ਨਾਗਰਿਕਤਾ ਬਾਰੇ ਦੱਸਦਾ ਹੈ ਕਿ ਨਾਗਰਿਕਤਾ ਹੈ ਜਿਹੜੀ ਉਹ, ਵਿਸ਼ੇਸ਼ ਕਰਕੇ ਜਦੋਂ ਸੰਵਿਧਾਨ ਲਾਗੂ ਹੋ ਰਿਹਾ ਸੀ, ਬਣ ਰਿਹਾ ਸੀ ਸੰਵਿਧਾਨ, ਉਸ ਟਾਈਮ ਕਿਉਂਕਿ ਭਾਰਤ ਦੀ ਵੰਡ ਹੋ ਕੇ ਹਟੀ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਭਾਰਤ ਤੋਂ ਪਾਕਿਸਤਾਨ ਵੱਲ ਗਏ ਸੀ, ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਭਾਰਤ ਵੱਲ ਆਏ ਸੀ, ਕਈ ਲੋਕ ਇੱਕ ਵਾਰੀ ਉੱਧਰ ਜਾ ਕੇ ਫਿਰ ਵਾਪਸ ਆਏ ਸੀ, ਇਸ ਲਈ ਨਾਗਰਿਕਤਾ ਦਾ ਜੋ ਕੁਐਸਚਨ ਹੈ ਉਹ ਕਾਫੀ ਕੰਪਲੀਕੇਟਡ ਸੀ ਉਸ ਟਾਈਮ। ਪਰੰਤੂ ਇਸ ਸਮੇਂ ਨਾਗਰਿਕਤਾ ਨਾਲ ਸੰਬੰਧਿਤ ਸਾਰੀਆਂ ਧਾਰਾਵਾਂ ਨੇ ਜਿਹੜੀਆਂ ਉਹ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਨੇ। ਇਸ ਸਮੇਂ ਇੱਕੋ ਹੀ ਧਾਰਾ ਬਹੁਤ ਹੀ ਮਹੱਤਵਪੂਰਨ ਹੈ, ਉਹ ਹੈ ਧਾਰਾ 11 ਜਾਂ ਆਰਟੀਕਲ 11। ਆਰਟੀਕਲ 11 ਦੇ ਵਿੱਚ ਦੱਸਿਆ ਗਿਆ ਹੈ ਕਿ ਭਾਰਤ ਵਿੱਚ ਨਾਗਰਿਕਤਾ ਸੰਬੰਧੀ ਜਿਹੜੇ ਕਾਨੂੰਨ ਨੇ ਉਹ ਸਾਡੀ ਸੰਸਦ ਬਣਾ ਸਕਦੀ ਹੈ। ਜਿਹੜੀਆਂ ਬਹੁਤੀਆਂ ਵਿਵਸਥਾਵਾਂ ਨੇ ਆਰਟੀਕਲ 5 ਤੋਂ ਲੈ ਕੇ 10 ਤੱਕ, ਉਹ ਅਸੀਂ ਕਹਿ ਸਕਦੇ ਹਾਂ ਉਹਨਾਂ ਦੀ ਰੈਲੇਵੈਂਸ ਹੈ ਜਿਹੜੀ ਉਸੇ ਸਮੇਂ ਸੀ ਜਦੋਂ ਸੰਵਿਧਾਨ ਬਣਾਇਆ ਗਿਆ, ਲਾਗੂ ਕੀਤਾ ਗਿਆ ਅਤੇ ਉਸ ਤੋਂ ਕੁਛ ਸਮਾਂ ਬਾਅਦ ਤੱਕ। ਸੰਵਿਧਾਨ ਦਾ ਜੋ ਤੀਸਰਾ ਭਾਗ ਹੈ ਉਸ ਵਿੱਚ ਸਾਡੇ ਮੌਲਿਕ ਅਧਿਕਾਰ ਹਨ, ਬਹੁਤ ਹੀ ਇੰਪੋਰਟੈਂਟ ਭਾਗ ਹੈ। ਇਸ ਵਿੱਚ ਆਰਟੀਕਲ 12 ਤੋਂ ਲੈ ਕੇ 35 ਤੱਕ ਇਸਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਹਨ। ਸੰਵਿਧਾਨ ਦਾ ਜੋ ਚੌਥਾ ਭਾਗ ਹੈ ਉਸ ਵਿੱਚ ਡਾਇਰੈਕਟਰ ਪ੍ਰਿੰਸੀਪਲ ਜਾਂ ਨਿਰਦੇਸ਼ਕ ਸਿਧਾਂਤ ਹਨ, ਇਹ ਆਰਟੀਕਲ 36 ਤੋਂ ਲੈ ਕੇ 51 ਤੱਕ ਹਨ। ਨਿਰਦੇਸ਼ਕ ਸਿਧਾਂਤ ਨੇ ਜੋ ਮੌਲਿਕ ਅਧਿਕਾਰਾਂ ਬਾਰੇ ਸਾਨੂੰ ਸਾਰਿਆਂ ਨੂੰ ਬੇਸਿਕ ਜੀ ਜਾਣਕਾਰੀ ਹੈ ਕਿ ਸਾਨੂੰ ਇਹ ਅਧਿਕਾਰ ਦਿੰਦੇ ਨੇ। ਨਿਰਦੇਸ਼ਕ ਸਿਧਾਂਤ ਸਰਕਾਰ ਨੂੰ ਨਿਰਦੇਸ਼ ਦਿੰਦੇ ਨੇ ਕਿ ਤੁਸੀਂ ਸ਼ਾਸਨ ਪ੍ਰਬੰਧ ਚਲਾਉਣ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੇ ਉਦੇਸ਼ਾਂ ਦੀ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਹੈ ਸਰਕਾਰ ਨੂੰ। ਇਹ ਆਰਡਰ ਨੇ, ਇਹ ਨਿਰਦੇਸ਼ ਨੇ, ਭਾਵ ਜੇ ਤੁਹਾਡੇ ਵਿੱਚ ਕੈਪੇਬਿਲਿਟੀ ਹੋਵੇ, ਸਮਰੱਥਾ ਹੋਵੇ ਸਰਕਾਰ ਦੇ ਵਿੱਚ, ਤਾਂ ਸਰਕਾਰ ਨੂੰ ਇਹ ਕੰਮ ਜ਼ਰੂਰ ਕਰਨੇ ਚਾਹੀਦੇ ਨੇ। ਭਾਵ ਚੌਥੇ ਭਾਗ ਵਿੱਚ ਸਰਕਾਰ ਲਈ ਕੁਛ ਨਿਸ਼ਾਨੇ ਨੇ ਜਿਹੜੇ ਉਹ ਨਿਸ਼ਚਿਤ ਕੀਤੇ ਗਏ ਹਨ। ਇਸ ਤੋਂ ਬਾਅਦ ਹੈ ਭਾਗ 4A। ਭਾਗ 4A ਹੈ ਜਿਹੜਾ, ਇਹ 42ਵੀਂ ਸੰਵਿਧਾਨਕ ਸੋਧ ਨਾਲ ਸਾਡੇ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ ਸੀ। ਇਹਦੇ ਵਿੱਚ ਨਾਗਰਿਕਾਂ ਦੇ ਮੌਲਿਕ ਕਰਤੱਵ ਸ਼ਾਮਿਲ ਹਨ। ਇਸ ਨੂੰ ਆਰਟੀਕਲ ਵਾਈਜ਼ ਆਰਟੀਕਲ 51A ਦੇ ਵਿੱਚ ਇਹ ਦਾ ਨਾਮ ਦਿੱਤਾ ਗਿਆ ਹੈ। ਜੋ ਪੰਜਵਾਂ ਭਾਗ ਹੈ ਇਹ ਬਹੁਤ ਵੱਡਾ ਹੈ, ਕਾਫੀ ਲੰਬਾ ਹੈ। ਇਸ ਵਿੱਚ 100 ਆਰਟੀਕਲ ਹਨ। ਇਹ ਜੋ 100 ਆਰਟੀਕਲ ਹਨ, ਆਰਟੀਕਲ 52 ਤੋਂ ਲੈ ਕੇ 151 ਤੱਕ ਫੈਲੇ ਹੋਏ ਹਨ। ਇਸਦੀ, ਕਿਉਂਕਿ ਇਹ ਭਾਗ ਬਹੁਤ ਵੱਡਾ ਹੈ, ਇਸਦੀ ਅੱਗੇ ਚੈਪਟਰਸ ਦੇ ਵਿੱਚ ਜਾਂ ਅਧਿਆਏ ਦੇ ਵਿੱਚ ਵੰਡ ਕੀਤੀ ਹੋਈ ਹੈ। ਜਿਵੇਂ ਜਿਹੜਾ ਪਹਿਲਾ ਚੈਪਟਰ ਹੈ, ਫਸਟ ਅਧਿਆਏ ਜੋ ਹੈ ਇਸ ਪੰਜਵੇਂ ਭਾਗ ਦਾ, ਉਸ ਵਿੱਚ ਇਹ ਜੋ ਸਮੁੱਚਾ ਭਾਗ ਹੈ ਇਹ ਕੇਂਦਰ ਜਾਂ ਸੰਘ ਦੀ ਸਰਕਾਰ ਬਾਰੇ ਹੈ। ਇਸਦਾ ਜਿਹੜਾ ਪਹਿਲਾ ਭਾਗ ਹੈ ਉਹ ਇਕੱਲੀ ਕਾਰਜਪਾਲਿਕਾ ਬਾਰੇ ਹੈ। ਆਰਟੀਕਲ 52 ਤੋਂ ਲੈ ਕੇ 78 ਤੱਕ ਇਸ ਵਿੱਚ ਇਸਦਾ ਵਿਸਥਾਰ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਰਾਸ਼ਟਰਪਤੀ ਹੈ ਜਿਹੜਾ, ਉਹ ਕਿਸ ਤਰ੍ਹਾਂ ਦੀ ਚੋਣ ਹੋਵੇਗੀ, ਕਿਸ ਤਰ੍ਹਾਂ
ਕੰਮ ਕਰੇਗਾ, ਕਿੰਨਾ ਸਮਾਂ ਉਹਦੀ ਪਦਵੀ ਰਹੇਗੀ, ਉਪ ਰਾਸ਼ਟਰਪਤੀ ਦਾ ਅਹੁਦਾ ਕਿਸ ਤਰ੍ਹਾਂ ਦਾ ਹੋਵੇਗਾ, ਮੰਤਰੀ ਮੰਡਲ ਹੈ ਜਿਹੜਾ ਸਾਡਾ ਉਹ ਕਿਸ ਤਰ੍ਹਾਂ ਦਾ ਹੋਵੇਗਾ। ਇਸ ਵਿੱਚ ਇਹ ਜਿਹੜਾ ਮੁੱਖ ਕਾਰਜਪਾਲਕਾਂ ਦੇ ਅਹੁਦੇ ਨੇ ਉਹਨਾਂ ਬਾਰੇ ਦੱਸਿਆ ਗਿਆ ਹੈ। ਜਿਹੜਾ ਫਿਰ ਇਸੇ ਹੀ ਪੰਜਵੇਂ ਭਾਗ ਦੇ ਵਿੱਚ ਦੂਸਰਾ ਚੈਪਟਰ ਹੈ, ਉਸ ਵਿੱਚ ਸਾਡੀ ਸੰਸਦ ਜਾਂ ਪਾਰਲੀਮੈਂਟ ਬਾਰੇ ਦੱਸਿਆ ਗਿਆ ਹੈ ਕਿ ਕਿਹੜੇ ਕਿਹੜੇ ਸਦਨ ਹੋਣਗੇ, ਕਿਸ ਤਰ੍ਹਾਂ ਕਾਰਜ ਕਰਨਗੇ। ਜਿਹੜਾ ਤੀਸਰਾ ਚੈਪਟਰ ਹੈ, ਇਹਦੇ ਵਿੱਚ ਰਾਸ਼ਟਰਪਤੀ ਨੂੰ ਆਰਡੀਨੈਂਸ ਜਾਰੀ ਕਰਨ ਦੀ ਪਾਵਰ ਦਿੱਤੀ ਗਈ ਹੈ। ਰੂਟੀਨ ਦੇ ਵਿੱਚ ਕਾਨੂੰਨ ਸੰਸਦ ਨੇ ਬਣਾਉਣੇ ਹੁੰਦੇ ਹਨ, ਪਰੰਤੂ ਜੇ ਸੰਸਦ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਹੋਣ, ਉਸ ਟਾਈਮ ਕਿਸੇ ਕਾਨੂੰਨ ਦੀ ਜ਼ਰੂਰਤ ਪੈ ਜਾਵੇ ਤਾਂ ਆਰਟੀਕਲ 123 ਦੇ ਵਿੱਚ ਰਾਸ਼ਟਰਪਤੀ ਨੂੰ ਇਹ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਕੇਂਦਰ ਸਰਕਾਰ ਦੀ ਸਿਫਾਰਿਸ਼ 'ਤੇ ਆਰਡੀਨੈਂਸ ਜਾਰੀ ਕਰ ਸਕਦਾ ਹੈ। ਜਿਹੜਾ ਚੌਥਾ ਭਾਗ ਹੈ ਇਸ ਪਾਰਟ ਦਾ, ਪਾਰਟ 5 ਅਤੇ ਚੈਪਟਰ 4, ਇਸ ਵਿੱਚ ਸਾਡੀ ਸੁਪਰੀਮ ਕੋਰਟ ਜਾਂ ਸਰਵ ਉੱਚ ਅਦਾਲਤ ਬਾਰੇ ਵਿਵਸਥਾਵਾਂ ਕੀਤੀਆਂ ਗਈਆਂ ਹਨ ਕਿ ਜੱਜਾਂ ਦੀ ਜੋ ਅਪੁਆਇੰਟਮੈਂਟ ਹੈ ਕਿਸ ਤਰ੍ਹਾਂ ਹੋਵੇਗੀ, ਸੁਪਰੀਮ ਕੋਰਟ ਦਾ ਅਧਿਕਾਰ ਖੇਤਰ ਕੀ ਹੋਵੇਗਾ, ਆਰਟੀਕਲ 124 ਤੋਂ ਲੈ ਕੇ 147 ਤੱਕ ਇਸ ਦਾ ਵਿਸਥਾਰ ਹੈ। ਇਸ ਦਾ ਪੰਜਵਾਂ ਜੋ ਚੈਪਟਰ ਹੈ ਉਸ ਵਿੱਚ ਭਾਰਤ ਦੇ ਕੰਟਰੋਲਰ ਐਂਡ ਆਡੀਟਰ ਜਨਰਲ ਬਾਰੇ ਦੱਸਿਆ ਗਿਆ ਹੈ, ਜਿਸ ਨੂੰ ਅਸੀਂ ਸ਼ਾਰਟ ਫਾਰਮ ਦੇ ਵਿੱਚ ਕੈਗ ਵੀ ਕਹਿੰਦੇ ਹਾਂ। ਕਾਫ਼ੀ ਮਹੱਤਵਪੂਰਨ ਅਹੁਦਾ ਹੈ, ਜਿਹੜਾ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਦੇ ਜਿਹੜੇ ਵਿੱਤੀ ਕੰਮ ਨੇ ਉਹਨਾਂ ਦੀ ਨਜ਼ਰਸਾਨੀ ਕਰਦਾ ਹੈ ਕਿ ਸਰਕਾਰ ਨੇ ਜਿਸ ਕੰਮ ਲਈ ਪੈਸਾ ਪ੍ਰਵਾਨ ਕਰਵਾਇਆ ਸੀ ਪਾਰਲੀਮੈਂਟ ਤੋਂ ਜਾਂ ਰਾਜਾਂ ਦੇ ਕੇਸ ਦੇ ਵਿੱਚ ਵਿਧਾਨ ਸਭਾ ਤੋਂ, ਕੀ ਉਸੇ ਕੰਮ ਲਈ ਹੀ ਵਰਤਿਆ ਗਿਆ ਹੈ, ਪੈਸਾ ਠੀਕ ਵਰਤਿਆ ਜਾ ਰਿਹਾ ਹੈ। ਪੈਸੇ ਨੂੰ ਖਰਚਣ ਦੇ ਵਿੱਚ ਜਿਵੇਂ ਅਸੀਂ ਆਪਣੀ ਜੇਬ 'ਚੋਂ ਪੈਸਾ ਖਰਚਣ ਲਈ ਧਿਆਨ ਰੱਖਦੇ ਹਾਂ ਕਿ ਅਸੀਂ ਚੰਗੇ ਥਾਂ 'ਤੇ ਖਰਚਣਾ ਹੈ, ਅਸੀਂ ਇਕੋਨਮੀ ਦਾ ਧਿਆਨ ਰੱਖਣਾ ਹੈ, ਉਸ ਤਰ੍ਹਾਂ ਦੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ ਜਾਂ ਨਹੀਂ। ਇਹ ਪੰਜ ਮੁੱਖ ਚੈਪਟਰ ਹਨ ਜਿਹਦੇ ਵਿੱਚ ਅਸੀਂ ਪੰਜਵੇਂ ਭਾਗ ਨੂੰ ਸੰਵਿਧਾਨ ਦੇ ਨੂੰ ਵੰਡਿਆ ਹੋਇਆ ਹੈ। ਛੇਵੇਂ ਭਾਗ ਦੇ ਵਿੱਚ ਰਾਜਾਂ ਬਾਰੇ ਦੱਸਿਆ ਗਿਆ ਹੈ, ਇਹ ਵੀ ਕਾਫ਼ੀ ਲੰਬਾ ਭਾਗ ਹੈ, ਲੰਬਾ ਪਾਰਟ ਹੈ। ਇਸ ਦਾ ਵਿਸਥਾਰ ਆਰਟੀਕਲ 152 ਤੋਂ ਲੈ ਕੇ 237 ਤੱਕ ਹੈ। ਇਸ ਨੂੰ ਅੱਗੇ ਛੇ ਚੈਪਟਰਸ ਦੇ ਵਿੱਚ ਵੰਡਿਆ ਗਿਆ ਹੈ। ਜਿਵੇਂ ਚੈਪਟਰ 1 ਹੈ ਜਿਹੜਾ, ਇਹਦੇ ਵਿੱਚ ਸਿਰਫ ਇੱਕ ਆਰਟੀਕਲ ਹੈ, ਆਰਟੀਕਲ 152। ਇਹਦੇ ਵਿੱਚ ਸਿਰਫ ਡੈਫੀਨੇਸ਼ਨ ਦਿੱਤੀ ਗਈ ਹੈ ਕਿ ਇਸ ਭਾਗ ਦੇ ਵਿੱਚ ਰਾਜਾਂ ਬਾਰੇ ਜੋ ਕੁਛ ਵੀ ਕਿਹਾ ਜਾ ਰਿਹਾ ਹੈ ਉਸ ਵਿੱਚ ਜੰਮੂ ਕਸ਼ਮੀਰ ਸਟੇਟ ਨੂੰ ਸ਼ਾਮਲ ਨਹੀਂ ਕੀਤਾ ਜਾਵੇਗਾ। ਜਿਹੜਾ ਦੂਸਰਾ ਚੈਪਟਰ ਹੈ ਉਸ ਵਿੱਚ ਰਾਜਾਂ ਦੀ ਕਾਰਜਪਾਲਿਕਾ ਬਾਰੇ ਦੱਸਿਆ ਗਿਆ ਹੈ। ਰਾਜਾਂ ਦੀ ਕਾਰਜਪਾਲਿਕਾ ਭਾਵ ਰਾਜਾਂ ਦਾ ਰਾਜਪਾਲ, ਉਹ ਕਿਸ ਤਰ੍ਹਾਂ ਅਪੁਆਇੰਟ ਹੋਵੇਗਾ, ਕੀ ਉਹਦੇ ਕੰਮ ਅਧਿਕਾਰ ਸ਼ਕਤੀਆਂ ਹੋਣਗੇ, ਰਾਜਾਂ ਦੇ ਮੰਤਰੀ ਮੰਡਲ, ਰਾਜਾਂ ਦੇ ਵਿੱਚ ਐਡਵੋਕੇਟ ਜਨਰਲ ਵਗੈਰਾ, ਉਹ ਇਸ ਆਰਟੀਕਲ 153 ਤੋਂ ਲੈ ਕੇ ਆਰਟੀਕਲ 167 ਤੱਕ ਦੱਸਿਆ ਗਿਆ ਹੈ। ਜਿਹੜਾ ਤੀਸਰਾ ਅਧਿਆਇ ਹੈ ਛੇਵੇਂ ਭਾਗ ਦਾ, ਉਸ ਦੇ ਵਿੱਚ ਰਾਜਾਂ ਦੇ ਵਿਧਾਨ ਮੰਡਲ ਬਾਰੇ ਦੱਸਿਆ ਗਿਆ ਹੈ ਕਿ ਰਾਜਾਂ ਦੇ ਵਿੱਚ ਵਿਧਾਨ ਸਭਾ ਹੋਵੇਗੀ, ਜੇ ਕੋਈ ਰਾਜ ਚਾਹੇ ਤਾਂ ਵਿਧਾਨ ਪਰਿਸ਼ਦ ਵੀ ਬਣਾ ਸਕਦਾ ਹੈ, ਉਹਦੇ ਜਿਹੜੇ ਅਧਿਕਾਰੀ ਨੇ ਉਹ ਕਿਹੜੇ ਕਿਹੜੇ ਹੋਣਗੇ, ਕਿਸ ਤਰ੍ਹਾਂ ਰਾਜ ਦਾ ਜੋ ਵਿਧਾਨ ਮੰਡਲ ਹੈ ਕਾਰਜ ਕਰੇਗਾ। ਇਸ ਦਾ ਵਿਸਥਾਰ ਆਰਟੀਕਲ 168 ਤੋਂ ਲੈ ਕੇ 212 ਤੱਕ ਹੈ। ਜੋ ਚੌਥਾ ਭਾਗ ਹੈ, ਚੌਥਾ ਚੈਪਟਰ ਹੈ, ਉਸ ਵਿੱਚ ਰਾਜਪਾਲ ਨੂੰ ਆਰਡੀਨੈਂਸ ਜਾਰੀ ਕਰਨ ਦੀ ਪਾਵਰ ਦਿੱਤੀ ਗਈ ਹੈ ਕਿ ਜੇ ਰਾਜ ਦੇ ਵਿਧਾਨ ਮੰਡਲ ਦਾ ਸੈਸ਼ਨ ਨਾ ਹੋ ਰਿਹਾ ਹੋਵੇ ਤਾਂ ਰਾਜ ਦਾ ਰਾਜਪਾਲ ਆਰਡੀਨੈਂਸ ਜਾਰੀ ਕਰ ਸਕਦਾ ਹੈ। ਪੰਜਵੇਂ ਭਾਗ ਦੇ ਵਿੱਚ ਹਾਈ ਕੋਰਟਸ ਬਾਰੇ ਦੱਸਿਆ ਗਿਆ ਹੈ ਕਿ ਹਰੇਕ ਰਾਜ ਲਈ ਇੱਕ ਹਾਈ ਕੋਰਟ ਜ਼ਰੂਰ ਹੋਵੇਗੀ। ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜੱਜਾਂ ਦੀ ਅਪੁਆਇੰਟਮੈਂਟ ਹੋਵੇਗੀ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਸੇਵਾ ਸ਼ਰਤਾਂ ਤੈਅ ਕੀਤੀਆਂ ਜਾ ਸਕਦੀਆਂ ਹਨ, ਅਤੇ ਹਾਈ ਕੋਰਟਸ ਨੇ ਜਿਹੜੇ ਉਹਨਾਂ ਦਾ ਅਧਿਕਾਰ ਖੇਤਰ ਕੀ ਹੋਵੇਗਾ। ਅਤੇ ਜਿਹੜਾ ਛੇਵਾਂ ਚੈਪਟਰ ਹੈ, ਛੇਵੇਂ ਭਾਗ ਦਾ ਛੇਵਾਂ ਚੈਪਟਰ, ਇਹਦੇ ਵਿੱਚ ਜਿਹੜੀਆਂ ਸਬੋਰਡੀਨੇਟ ਕੋਰਟਸ ਨੇ ਉਹਨਾਂ ਬਾਰੇ ਦੱਸਿਆ ਗਿਆ ਹੈ, ਡਿਸਟ੍ਰਿਕਟ ਕੋਰਟਸ ਵਗੈਰਾ ਨੇ ਉਹਨਾਂ ਬਾਰੇ ਦੱਸਿਆ ਗਿਆ ਹੈ ਕਿ ਉਹਨਾਂ ਦੇ ਜੱਜਾਂ ਦੀ ਅਪੁਆਇੰਟਮੈਂਟ ਕਿਸ ਤਰ੍ਹਾਂ ਹੋਵੇਗੀ, ਬਾਕੀ ਸਟਾਫ ਦੀ ਅਪੁਆਇੰਟਮੈਂਟ ਕਿਸ ਤਰ੍ਹਾਂ ਹੋਵੇਗੀ, ਕਿਸ ਤਰ੍ਹਾਂ ਉਹ ਕਾਰਜ ਕਰਨਗੀਆਂ, ਕਿਸ ਤਰ੍ਹਾਂ ਉਹ ਹਾਈ ਕੋਰਟ ਦੀ ਅਧੀਨਗੀ ਦੇ ਵਿੱਚ, ਹਾਈ ਕੋਰਟ ਦੀ ਦੇਖ ਰੇਖ ਦੇ ਵਿੱਚ ਕਾਰਜ ਕਰਨਗੀਆਂ। ਇਹ ਸੀ ਸਾਡਾ ਛੇਵਾਂ ਭਾਗ, ਛੇਵਾਂ ਪਾਠ। ਸੰਵਿਧਾਨ ਦਾ ਜੋ ਸੱਤਵਾਂ ਭਾਗ ਹੈ ਉਹ ਇਸ ਸਮੇਂ ਸਾਡੇ ਸੰਵਿਧਾਨ ਦੇ ਵਿੱਚ ਸ਼ਾਮਲ ਨਹੀਂ ਹੈ, ਉਸ ਨੂੰ ਡਿਲੀਟ ਕਰ ਦਿੱਤਾ ਗਿਆ ਹੈ, ਜਾਂ ਅਸੀਂ ਕਾਨੂੰਨੀ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ ਕਿ ਉਸਨੂੰ ਰਿਪੀਲ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਆਉਂਦਾ ਹੈ ਸੰਵਿਧਾਨ ਦਾ ਅੱਠਵਾਂ ਭਾਗ। ਅੱਠਵੇਂ ਭਾਗ ਦੇ ਵਿੱਚ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਜਿਵੇਂ ਚੰਡੀਗੜ੍ਹ, ਦਿੱਲੀ, ਪੁਡੂਚੇਰੀ, ਦਾਦਰਾ ਨਗਰ ਹਵੇਲੀ, ਇਹਨਾਂ ਦਾ ਪ੍ਰਸ਼ਾਸਨ ਕਿਸ ਤਰ੍ਹਾਂ ਚੱਲੇਗਾ, ਇਸ ਸੰਬੰਧੀ ਦੱਸਿਆ ਗਿਆ ਹੈ। ਜਿਹੜਾ ਭਾਗ 9 ਹੈ, ਨਵਾਂ ਪਾਰਟ, ਉਸ ਵਿੱਚ ਪੰਚਾਇਤੀ ਰਾਜ ਬਾਰੇ ਦੱਸਿਆ ਗਿਆ ਹੈ, ਪੰਚਾਇਤੀ ਰਾਜ ਸੰਬੰਧੀ ਜੋ ਵਿਵਸਥਾਵਾਂ ਨੇ ਕਿ ਪੰਚਾਇਤਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ, ਕਿਸ ਤਰ੍ਹਾਂ ਗ੍ਰਾਮ ਸਭਾਵਾਂ ਬਣਨਗੀਆਂ, ਕਿਸ ਤਰ੍ਹਾਂ ਇਹ 3 ਸਟੇਜਾਂ ਵਾਲਾ ਸਿਸਟਮ ਹੋਵੇਗਾ, ਪੰਚਾਇਤਾਂ, ਬਲਾਕ ਸਮਿਤੀਆਂ, ਜ਼ਿਲ੍ਹਾ ਪਰਿਸ਼ਦ, ਪੰਚਾਇਤਾਂ ਦੀ ਚੋਣ ਵਗੈਰਾ ਕਿਸ ਤਰ੍ਹਾਂ ਹੋਵੇਗੀ, ਇਸ ਵਿੱਚ ਇਹ ਸਾਰਾ ਕੁਛ ਜੋ ਹੈ ਉਹ ਆਰਟੀਕਲ 243 ਤੋਂ ਲੈ ਕੇ 243O ਤੱਕ ਦੱਸਿਆ ਗਿਆ ਹੈ। ਇਹ ਜੋ ਵਿਵਸਥਾਵਾਂ ਨੇ ਪੰਚਾਇਤੀ ਰਾਜ ਸੰਬੰਧੀ, ਇਹ ਸਾਡੇ ਸੰਵਿਧਾਨ ਦੀ
ਜੋ 73ਵੀਂ ਸੰਵਿਧਾਨਕ ਸੋਧ ਹੈ ਉਸ ਨਾਲ ਸ਼ਾਮਿਲ ਕੀਤੀਆਂ ਗਈਆਂ ਸੀ। ਫਿਰ 74ਵੀਂ ਸੰਵਿਧਾਨਕ ਸੋਧ ਨਾਲ ਪਾਰਟ 9A ਸ਼ਾਮਿਲ ਕੀਤਾ ਗਿਆ ਸਾਡੇ ਸੰਵਿਧਾਨ ਦੇ ਵਿੱਚ, ਜਿਸ ਵਿੱਚ ਸ਼ਹਿਰਾਂ ਦਾ ਜੋ ਲੋਕਲ ਗਵਰਨਮੈਂਟ ਦਾ ਢਾਂਚਾ ਹੈ ਮਿਊਂਸਪੈਲਿਟੀਆਂ ਉਹਦੇ ਬਾਰੇ ਦੱਸਿਆ ਗਿਆ ਹੈ। ਇਸ ਦਾ ਵਿਸਥਾਰ ਆਰਟੀਕਲ 243P ਤੋਂ ਲੈ ਕੇ 243ZG ਤੱਕ ਹੈ। ਫਿਰ ਇਹ 74ਵੀਂ ਸੰਵਿਧਾਨਕ ਸੋਧ ਨਾਲ ਪਾਰਟ ਸ਼ਾਮਿਲ ਕੀਤਾ ਗਿਆ ਸੀ। ਫਿਰ 97ਵੀਂ ਸੰਵਿਧਾਨਕ ਸੋਧ ਨਾਲ ਆਰਟੀਕਲ 9B ਸ਼ਾਮਿਲ ਕੀਤਾ ਗਿਆ, ਜਿਹਦੇ ਵਿੱਚ ਕੋਆਪਰੇਟਿਵ ਸੁਸਾਇਟੀਜ਼ ਬਾਰੇ ਦੱਸਿਆ ਗਿਆ ਹੈ। ਇਸ ਦਾ ਵਿਸਥਾਰ ਹੈ ਜੋ ਆਰਟੀਕਲ 243 ਤੋਂ ਲੈ ਕੇ 43ZH ਤੋਂ ਲੈ ਕੇ 243ZT ਤੱਕ ਹੈ। ਇਸ ਤੋਂ ਬਾਅਦ ਹੈ ਸਾਡੇ ਸੰਵਿਧਾਨ ਦਾ 10ਵਾਂ ਭਾਗ। 10ਵੇਂ ਭਾਗ ਦੇ ਵਿੱਚ ਸ਼ਡਿਊਲਡ ਖੇਤਰਾਂ ਭਾਵ ਅਨੁਸੂਚਿਤ ਖੇਤਰਾਂ ਅਤੇ ਕਬਾਇਲੀ ਖੇਤਰਾਂ ਦਾ ਪ੍ਰਬੰਧ ਕਿਸ ਤਰ੍ਹਾਂ ਚਲਾਇਆ ਜਾਵੇਗਾ ਉਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। 11ਵਾਂ ਭਾਗ ਬਹੁਤ ਮਹੱਤਵਪੂਰਨ ਹੈ। ਇਸ ਵਿੱਚ ਕੇਂਦਰ ਅਤੇ ਰਾਜਾਂ ਦੇ ਸੰਬੰਧਾਂ ਦਾ ਵਰਣਨ ਕੀਤਾ ਗਿਆ ਹੈ। ਇਸ ਦੇ 2 ਅਧਿਆਏ ਹਨ, 2 ਚੈਪਟਰਸ ਹਨ। ਪਹਿਲੇ ਚੈਪਟਰ ਦੇ ਵਿੱਚ ਵਿਧਾਨਕੀ ਸੰਬੰਧ ਕਿਸ ਤਰ੍ਹਾਂ ਦੇ ਹੋਣਗੇ ਉਹਦੇ ਬਾਰੇ ਦੱਸਿਆ ਗਿਆ ਹੈ, ਭਾਵ ਕਿਸ ਵਿਸ਼ੇ 'ਤੇ ਕੌਣ ਕਾਨੂੰਨ ਬਣਾ ਸਕਦਾ ਹੈ। ਦੂਸਰੇ ਚੈਪਟਰ ਦੇ ਵਿੱਚ ਪ੍ਰਸ਼ਾਸਕੀ ਸੰਬੰਧਾਂ ਬਾਰੇ ਦੱਸਿਆ ਗਿਆ ਹੈ ਕਿ ਪ੍ਰਸ਼ਾਸਨ ਚਲਾਉਣ ਲੱਗੇ ਰਾਜ ਅਤੇ ਕੇਂਦਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਗੇ ਤਾਂ ਕਿ ਇੱਕ ਦੂਸਰੇ ਦੇ ਖੇਤਰ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਹੋਵੇ। ਅਤੇ ਜਿਹੜਾ 12ਵਾਂ ਭਾਗ ਹੈ ਸੰਵਿਧਾਨ ਦਾ, ਉਹਦੇ ਵਿੱਚ ਵਿੱਤੀ ਵਿਵਸਥਾਵਾਂ ਹਨ। ਇਹ ਆਰਟੀਕਲ 264 ਤੋਂ ਲੈ ਕੇ 300 ਤੱਕ ਹੈ। ਇਸ ਦੀ ਅੱਗੇ 4 ਚੈਪਟਰਸ ਦੇ ਵਿੱਚ ਵੰਡ ਹੈ। ਜਿਹੜਾ ਪਹਿਲਾ ਅਧਿਆਇ ਹੈ ਉਹਦੇ ਵਿੱਚ ਵਿੱਤ ਸੰਬੰਧੀ ਵਿਵਸਥਾਵਾਂ ਹਨ, ਆਰਟੀਕਲ 264 ਤੋਂ ਲੈ ਕੇ 291 ਤੱਕ। ਵਿੱਤ ਸੰਬੰਧੀ ਵਿਵਸਥਾਵਾਂ ਨੇ ਕਿ ਸਾਡਾ ਇੱਕ ਫਾਈਨਾਂਸ ਕਮਿਸ਼ਨ ਹੋਵੇਗਾ, ਜਿਹੜੇ ਟੈਕਸ ਲਾਏ ਜਾਣਗੇ ਕਿਵੇਂ ਲਾਏ ਜਾ ਸਕਦੇ ਹਨ, ਜਿਹੜੇ ਟੈਕਸ ਨੇ ਉਹਨਾਂ ਦੀ ਵੰਡ ਕਿਵੇਂ ਹੋਵੇਗੀ ਕੇਂਦਰ ਅਤੇ ਰਾਜਾਂ ਵਿੱਚ, ਵਿੱਤੀ ਸੋਮਿਆਂ ਦੀ ਵੰਡ ਕਿਸ ਤਰ੍ਹਾਂ ਹੋਵੇਗੀ। ਜਿਹੜਾ ਦੂਸਰਾ ਅਧਿਆਇ ਹੈ 12ਵੇਂ ਭਾਗ ਦਾ, ਉਹਦੇ ਵਿੱਚ ਸਰਕਾਰ ਦੁਆਰਾ ਉਧਾਰ ਲੈਣਾ ਜਾਂ ਕਰਜ਼ੇ ਲੈਣਾ, ਕਿਵੇਂ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਉਧਾਰ ਲੈ ਸਕਦੀ ਹੈ ਆਪਣੀ ਸੰਚਿਤ ਨਿਧੀ ਦੀ ਜ਼ਮਾਨਤ 'ਤੇ, ਉਹਦੇ ਬਾਰੇ ਦੱਸਿਆ ਗਿਆ ਹੈ। ਜਿਹੜਾ ਤੀਸਰਾ ਚੈਪਟਰ ਹੈ, ਇਹਦੇ ਵਿੱਚ ਰਾਜਾਂ ਦੁਆਰਾ ਕਿਸ ਤਰ੍ਹਾਂ ਰਾਜ ਹੈ ਜੋ ਜਾਂ ਕੇਂਦਰ ਸਰਕਾਰ ਹੈ, ਕਿਸ ਤਰ੍ਹਾਂ ਉਹ ਕੰਟਰੈਕਟ ਦੇ ਵਿੱਚ ਸ਼ਾਮਿਲ ਹੋ ਸਕਦੇ ਹਨ, ਕਿਸ ਤਰ੍ਹਾਂ ਉਹਨਾਂ 'ਤੇ ਅਦਾਲਤੀ ਕਾਰਵਾਈ ਕੀਤੀ ਜਾ ਸਕਦੀ ਹੈ, ਇਸ ਸੰਬੰਧੀ ਦੱਸਿਆ ਗਿਆ ਹੈ। ਜਿਹੜਾ ਚੌਥਾ ਅਧਿਆਇ ਹੈ, ਇਹਦੇ ਵਿੱਚ ਸੰਪਤੀ ਦਾ ਅਧਿਕਾਰ ਦਿੱਤਾ ਗਿਆ ਹੈ। ਸੰਪਤੀ ਦਾ ਅਧਿਕਾਰ ਪਹਿਲਾਂ ਸਾਡਾ ਮੌਲਿਕ ਅਧਿਕਾਰ ਸੀ ਤੀਸਰੇ ਭਾਗ ਦੇ ਵਿੱਚ, ਪਰੰਤੂ 44ਵੀਂ ਸੰਵਿਧਾਨਕ ਸੋਧ ਦੇ ਨਾਲ ਇਸ ਨੂੰ ਉੱਥੋਂ ਖਤਮ ਕਰ ਦਿੱਤਾ ਗਿਆ ਹੈ। ਹੁਣ ਇਹ ਸਾਡਾ ਸੰਵਿਧਾਨਕ ਅਧਿਕਾਰ ਤਾਂ ਹੈ, ਆਰਟੀਕਲ 300A ਨਾਮ ਦੇ ਆਰਟੀਕਲ ਦੇ ਵਿੱਚ ਪਿਆ ਹੈ, ਪਰੰਤੂ ਇਹ ਸਾਡਾ ਮੌਲਿਕ ਅਧਿਕਾਰ ਨਹੀਂ ਹੈ ਕਿਉਂਕਿ ਇਹ ਸੰਵਿਧਾਨ ਦੇ ਤੀਸਰੇ ਭਾਗ ਦੇ ਵਿੱਚ ਨਹੀਂ ਹੈ। ਜਿਹੜਾ 13ਵਾਂ ਭਾਗ ਹੈ ਸੰਵਿਧਾਨ ਦਾ, ਉਹਦੇ ਵਿੱਚ ਵਪਾਰ ਵਣਜ ਅਤੇ ਕੰਮਕਾਜ ਆਦਿ ਲਈ ਦੇਸ਼ ਵਿੱਚ ਕਿਤੇ ਵੀ ਜਾਣ ਦਾ ਅਧਿਕਾਰ ਦਿੱਤਾ ਗਿਆ ਹੈ। ਆਰਟੀਕਲਸ ਹਨ 301 ਤੋਂ ਲੈ ਕੇ 307। 14ਵਾਂ ਭਾਗ ਹੈ ਜੋ ਉਹ ਸੇਵਾਵਾਂ ਅਤੇ ਸੰਘੀ ਲੋਕ ਸੇਵਾ ਆਯੋਗ ਬਾਰੇ UPSC ਬਾਰੇ ਦੱਸਦਾ ਹੈ। ਇਸ 'ਤੇ 2 ਚੈਪਟਰਸ ਹਨ। ਪਹਿਲੇ ਚੈਪਟਰ ਦੇ ਵਿੱਚ ਸਰਵਿਸਿਜ਼ ਬਾਰੇ ਦੱਸਿਆ ਗਿਆ ਹੈ, ਦੂਸਰੇ ਚੈਪਟਰ ਦੇ ਵਿੱਚ ਸੰਘੀ ਲੋਕ ਸੇਵਾ ਆਯੋਗ ਬਾਰੇ ਦੱਸਿਆ ਗਿਆ ਹੈ। ਇਸ ਤੋਂ ਬਾਅਦ ਸੰਵਿਧਾਨ ਦੇ ਵਿੱਚ 14ਵੇਂ ਪਾਠ ਤੋਂ ਬਾਅਦ ਇੱਕ ਨਵਾਂ ਪਾਠ ਸ਼ਾਮਿਲ ਕੀਤਾ ਗਿਆ ਸੀ, ਪਾਠ 14A, ਜਿਹਦੇ ਵਿੱਚ ਟ੍ਰਿਬਿਊਨਲਸ ਬਾਰੇ ਦੱਸਿਆ ਗਿਆ ਹੈ। ਟ੍ਰਿਬਿਊਨਲ ਹੁੰਦੇ ਹਨ ਜਿਹੜੇ ਝਗੜਿਆਂ ਦਾ ਨਿਪਟਾਰਾ ਕਰਦੇ ਹਨ, ਜਿਹੜੀਆਂ ਸਾਡੀਆਂ ਰੂਟੀਨ ਦੀਆਂ ਕੋਰਟਸ ਹਨ ਜਿਵੇਂ ਹਾਈ ਕੋਰਟ ਜਾਂ ਸੁਪਰੀਮ ਕੋਰਟ, ਇਹ ਉਹਨਾਂ ਤੋਂ ਥੋੜ੍ਹੇ ਜਿਹੇ ਡਿਫਰੈਂਟ ਰੱਖੇ ਗਏ ਹਨ। ਇਹਨਾਂ ਨੂੰ ਵਿਸ਼ੇਸ਼ ਕੰਮਾਂ ਲਈ ਇਹਨਾਂ ਦਾ ਗਠਨ ਕੀਤਾ ਜਾਂਦਾ ਹੈ, ਜਿਵੇਂ ਸਰਵਿਸ ਮੈਟਰ ਲਈ ਟ੍ਰਿਬਿਊਨਲ ਦਾ ਗਠਨ ਕੀਤਾ ਜਾ ਸਕਦਾ ਹੈ, ਟੈਕਸਾਂ ਦੇ ਸੰਬੰਧ ਦੇ ਵਿੱਚ ਟ੍ਰਿਬਿਊਨਲ ਦਾ ਗਠਨ ਕੀਤਾ ਜਾ ਸਕਦਾ ਹੈ। ਇਹ ਆਰਟੀਕਲ 323A ਅਤੇ 323B ਦੋ ਆਰਟੀਕਲਾਂ ਦੇ ਵਿੱਚ ਟ੍ਰਿਬਿਊਨਲ ਦੇ ਬਾਰੇ ਵਿਵਸਥਾ ਹੈ। 15ਵਾਂ ਜੋ ਭਾਗ ਹੈ ਸਾਡੇ ਸੰਵਿਧਾਨ ਦਾ, ਉਹ ਚੋਣਾਂ ਬਾਰੇ ਦੱਸਦਾ ਹੈ ਕਿ ਚੋਣਾਂ ਨੇ ਜਿਹੜੀਆਂ ਉਹਨਾਂ ਦੇ ਮੁੱਖ ਸਿਧਾਂਤ ਕੀ ਹੋਣਗੇ, ਜਿਵੇਂ ਸਾਰਿਆਂ ਨੂੰ ਬਾਲਗ ਮਤ ਅਧਿਕਾਰ ਦੇ ਆਧਾਰ 'ਤੇ ਵੋਟ ਦਾ ਅਧਿਕਾਰ ਹੋਵੇਗਾ, ਇਸ ਸੰਬੰਧੀ 15ਵੇਂ ਭਾਗ 'ਚ ਦੱਸਿਆ ਗਿਆ ਹੈ। 16ਵੇਂ ਭਾਗ ਦੇ ਵਿੱਚ ਵਿਧਾਨ ਮੰਡਲਾਂ ਦੇ ਵਿੱਚ ਭਾਵ ਲੋਕ ਸਭਾ ਦੇ ਵਿੱਚ ਰਾਜਾਂ ਦੀਆਂ ਵਿਧਾਨ ਸਭਾਵਾਂ ਦੇ ਵਿੱਚ ਰਿਜ਼ਰਵੇਸ਼ਨਾਂ ਦੇ ਸੰਬੰਧੀ ਵਿਵਸਥਾਵਾਂ ਕੀਤੀਆਂ ਗਈਆਂ ਹਨ। SC ਕਮਿਸ਼ਨ, ST ਕਮਿਸ਼ਨ, OBC ਕਮਿਸ਼ਨ, ਇਹਦੇ ਬਾਰੇ ਵਿਵਸਥਾਵਾਂ ਕੀਤੀਆਂ ਗਈਆਂ ਹਨ। ਜੋ 17ਵਾਂ ਭਾਗ ਹੈ, ਉਹ ਸਰਕਾਰੀ ਭਾਸ਼ਾਵਾਂ ਬਾਰੇ ਦੱਸਦਾ ਹੈ। ਆਰਟੀਕਲ 343 ਤੋਂ ਲੈ ਕੇ 351 ਤੱਕ ਇਸ ਦਾ ਵਿਸਥਾਰ ਹੈ। ਇਸ ਦੇ ਅੱਗੇ 4 ਭਾਗ ਹਨ। ਪਹਿਲੇ ਭਾਗ ਦੇ ਵਿੱਚ ਸੰਘ ਦੀ ਭਾਸ਼ਾ ਬਾਰੇ ਦੱਸਿਆ ਗਿਆ ਹੈ ਕਿ ਸੰਘ ਦੀ ਸਰਕਾਰੀ ਭਾਸ਼ਾ ਕੀ ਹੋਵੇਗੀ। ਇਸ ਵਿੱਚ ਲਿਖਿਆ ਗਿਆ ਕਿ ਹਿੰਦੀ ਸੰਘ ਦੀ ਸਰਕਾਰੀ ਭਾਸ਼ਾ ਹੋਵੇਗੀ, ਰਾਸ਼ਟਰੀ ਭਾਸ਼ਾ ਨਹੀਂ, ਸਰਕਾਰੀ ਭਾਸ਼ਾ, ਆਫੀਸ਼ੀਅਲ ਲੈਂਗੁਏਜ ਸ਼ਬਦ ਯੂਜ਼ ਕੀਤਾ ਗਿਆ ਹੈ। ਕਿਤੇ ਵੀ ਸਾਡੇ ਨੈਸ਼ਨਲ ਲੈਂਗੁਏਜ ਸ਼ਬਦ ਯੂਜ਼ ਨਹੀਂ ਕੀਤਾ ਗਿਆ ਪੂਰੇ ਸੰਵਿਧਾਨ ਵਿੱਚ। ਜੋ ਦੂਸਰਾ ਭਾਗ ਹੈ, ਦੂਸਰਾ ਚੈਪਟਰ ਹੈ, ਉਹ ਖੇਤਰੀ ਭਾਸ਼ਾਵਾਂ ਬਾਰੇ ਦੱਸਦਾ ਹੈ ਕਿ ਕਿਸੇ ਰਾਜ ਦਾ ਕੰਮਕਾਜ ਕਿਹੜੀ ਭਾਸ਼ਾ ਵਿੱਚ ਚੱਲੇਗਾ। ਜੋ ਤੀਸਰਾ ਚੈਪਟਰ ਹੈ, ਉਹ ਸੁਪਰੀਮ ਕੋਰਟ ਅਤੇ ਹਾਈ ਕੋਰਟਸ ਦੀਆਂ ਭਾਸ਼ਾਵਾਂ ਬਾਰੇ ਦੱਸਦਾ ਹੈ ਕਿ ਉਹਨਾਂ ਵਿੱਚ ਕਿਹੜੀਆਂ ਭਾਸ਼ਾਵਾਂ ਚੱਲਣਗੀਆਂ। ਜੇ ਕਿਸੇ ਰਾਜ ਨੇ, ਜਿਵੇਂ ਪੰਜਾਬ ਨੇ, ਪੰਜਾਬੀ ਨੂੰ ਸਰਕਾਰੀ ਭਾਸ਼ਾ ਬਣਾਇਆ ਗਿਆ ਹੈ, ਪੰਜਾਬ ਦੀ ਜੋ ਹਾਈ ਕੋਰਟ ਹੈ ਉਹਦੇ ਵਿੱਚ ਕਿਹੜੀ ਭਾਸ਼ਾ ਚੱਲੇਗੀ। ਅਤੇ ਜੋ ਚੌਥਾ
ਚੈਪਟਰ ਹੈ ਉਸ ਵਿੱਚ ਭਾਸ਼ਾ ਸੰਬੰਧੀ ਕੁਝ ਵਿਸ਼ੇਸ਼ ਨਿਰਦੇਸ਼ ਦਿੱਤੇ ਗਏ ਹਨ ਜਿਵੇਂ ਕਿ ਛੋਟੇ ਬੱਚਿਆਂ ਨੂੰ ਉਹਨਾਂ ਦੀ ਮਦਰ ਟੰਗ ਦੇ ਵਿੱਚ ਸਿੱਖਿਆ ਪ੍ਰੋਵਾਈਡ ਕਰਵਾਉਣਾ ਸਟੇਟ ਦੀ ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਜੋ 18ਵਾਂ ਭਾਗ ਹੈ ਉਹਦੇ ਵਿੱਚ ਐਮਰਜੈਂਸੀ ਪ੍ਰੋਵੀਜ਼ਨਸ ਹਨ ਸੰਕਟਕਾਲੀ ਵਿਵਸਥਾਵਾਂ ਕੀਤੀਆਂ ਗਈਆਂ ਹਨ ਕਿ ਜੇ ਦੇਸ਼ 'ਤੇ ਕੋਈ ਸੰਕਟ ਆਉਂਦਾ ਹੈ ਤਾਂ ਸਾਡਾ ਸਿਸਟਮ ਕਿਸ ਤਰ੍ਹਾਂ ਚੱਲੇਗਾ ਤਿੰਨ ਤਰ੍ਹਾਂ ਦੇ ਸੰਕਟਕਾਲ ਦੀ ਵਿਵਸਥਾ ਕੀਤੀ ਗਈ ਹੈ ਇੱਕ ਆਰਟੀਕਲ 352 ਦੇ ਵਿੱਚ ਜਿਹੜੀ ਉਹ ਸੰਕਟਕਾਲ ਉਹ ਐਮਰਜੈਂਸੀ ਜਿਹੜੀ ਯੁੱਧ ਸਮੇਂ ਲੱਗਦੀ ਹੈ 356 ਦੇ ਵਿੱਚ ਜਿਹਨੂੰ ਅਸੀਂ ਰਾਸ਼ਟਰਪਤੀ ਰਾਜ ਕਹਿੰਦੇ ਹਾਂ 360 ਦੇ ਵਿੱਚ ਜਿਹਨੂੰ ਅਸੀਂ ਵਿੱਤੀ ਸੰਕਟਕਾਲ ਕਹਿੰਦੇ ਹਾਂ ਤਿੰਨ ਤਰ੍ਹਾਂ ਦੀ ਐਮਰਜੈਂਸੀ ਦੀ ਵਿਵਸਥਾ ਸਾਡੇ ਸੰਵਿਧਾਨ ਵਿੱਚ ਕੀਤੀ ਗਈ ਹੈ ਜੋ 19ਵਾਂ ਭਾਗ ਹੈ ਸੰਵਿਧਾਨ ਦਾ ਉਹਦੇ ਵਿੱਚ ਫੁਟਕਲ ਵਿਵਸਥਾਵਾਂ ਹਨ ਜਿਵੇਂ ਇਹਦੇ ਵਿੱਚ ਇੱਕ ਆਰਟੀਕਲ ਹੈ ਜਿਹਦੇ ਵਿੱਚ ਡੈਫੀਨੇਸ਼ਨ ਦਿੱਤੀਆਂ ਗਈਆਂ ਹਨ ਕਿ ਇੱਥੇ ਜਿਹੜੇ ਵੱਖੋ ਵੱਖਰੇ ਸ਼ਬਦ ਵਰਤੇ ਗਏ ਹਨ ਉਹਨਾਂ ਦਾ ਅਰਥ ਕੀ ਹੈ ਜੋ 20ਵਾਂ ਭਾਗ ਹੈ ਉਹਦੇ ਵਿੱਚ ਸੰਸਦ ਨੂੰ ਸੰਵਿਧਾਨ ਦੇ ਵਿੱਚ ਸੋਧ ਕਰਨ ਦੀ ਸ਼ਕਤੀ ਦਿੱਤੀ ਗਈ ਹੈ ਅਤੇ ਤਰੀਕਾ ਦੱਸਿਆ ਗਿਆ ਹੈ ਇਹਦੇ ਵਿੱਚ ਸਿਰਫ ਇੱਕ ਹੀ ਆਰਟੀਕਲ ਹੈ ਆਰਟੀਕਲ 368 ਇਹ ਬਹੁਤ ਇੰਪੋਰਟੈਂਟ ਹੈ ਕੰਪੀਟੀਸ਼ਨ ਵਿਊ ਪੁਆਇੰਟ ਤੋਂ ਇਸ ਲਈ ਇਹ ਸਾਨੂੰ ਵਿਸ਼ੇਸ਼ ਤੌਰ 'ਤੇ ਯਾਦ ਰੱਖਣਾ ਚਾਹੀਦਾ ਹੈ 21ਵਾਂ ਭਾਗ ਬਹੁਤਾ ਜ਼ਰੂਰੀ ਨਹੀਂ ਹੈ ਇਸ ਵਿੱਚ ਵਕਤੀ ਅਤੇ ਵਿਸ਼ੇਸ਼ ਵਿਵਸਥਾਵਾਂ ਟੈਂਪਰੇਰੀ ਐਂਡ ਟ੍ਰਾਂਜੀਸ਼ਨਲ ਪ੍ਰੋਵੀਜ਼ਨਸ ਕੀਤੀਆਂ ਗਈਆਂ ਸਨ ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਤਾਂ ਡਿਲੀਟ ਹੋ ਚੁੱਕੀਆਂ ਹਨ ਕੁਝ ਅਜੇ ਵੀ ਹਨ ਅਤੇ ਜਿਹੜਾ ਲਾਸਟ ਭਾਗ ਹੈ ਉਹਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਸੰਵਿਧਾਨ ਹੈ ਇਸ ਨੂੰ ਕੋਨਸਟੀਟਿਊਸ਼ਨ ਆਫ ਇੰਡੀਆ ਦੇ ਨਾਮ ਨਾਲ ਸੰਬੋਧਿਤ ਕੀਤਾ ਜਾਵੇਗਾ ਅਤੇ ਲਾਗੂ ਹੋਣ ਦੀ ਮਿਤੀ ਹੈ ਜਿਹੜੀ ਉਹਦੀ ਉਹ ਇਹਦੀ 26 ਜਨਵਰੀ ਹੋਵੇਗੀ ਪਰੰਤੂ ਜਿਹੜੇ 16 ਆਰਟੀਕਲ ਨੇ ਉਹ ਉਸੇ ਦਿਨ ਹੀ ਲਾਗੂ ਹੋ ਗਏ ਸੀ ਜਿਸ ਦਿਨ ਸੰਵਿਧਾਨ 'ਤੇ ਹਸਤਾਖਰ ਕੀਤੇ ਗਏ ਸੀ ਇਸ ਤਰ੍ਹਾਂ ਇਹ 22 ਮੁੱਖ ਭਾਗ ਹਨ ਸੰਵਿਧਾਨ ਦੇ 22 ਮੁੱਖ ਭਾਗਾਂ ਦੇ ਵਿੱਚ ਇਹਨਾਂ ਦੇ ਵਿੱਚ ਸੰਵਿਧਾਨ ਨੂੰ ਵੰਡਿਆ ਗਿਆ ਹੈ ਜਿਹਦੇ ਵਿੱਚ ਸਾਡੇ ਦੇਸ਼ ਦਾ ਪੂਰਾ ਜੋ ਪ੍ਰਸ਼ਾਸਨਿਕ ਢਾਂਚਾ ਹੈ ਪੂਰਾ ਲੋਕਤੰਤਰੀ ਢਾਂਚਾ ਹੈ ਜੋ ਉਹਦੇ ਬਾਰੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਚੱਲੇਗਾ ਇਸ ਤੋਂ ਬਾਅਦ 12 ਸ਼ਡਿਊਲ ਜਾਂ ਅਨੁਸੂਚੀਆਂ ਹਨ ਓਰੀਜਨਲ ਸੰਵਿਧਾਨ ਦੇ ਵਿੱਚ 8 ਅਨੁਸੂਚੀਆਂ ਸੀ ਪਰੰਤੂ ਫਿਰ ਸਮੇਂ ਸਮੇਂ 'ਤੇ 4 ਅਨੁਸੂਚੀਆਂ ਹੋਰ ਜੁੜੇ ਗਈਆਂ ਹੁਣ 12 ਅਨੁਸੂਚੀਆਂ ਹਨ ਜਿਵੇਂ ਪਹਿਲੀ ਅਨੁਸੂਚੀ ਹੈ ਉਹਦੇ ਵਿੱਚ ਕਿਹੜੇ ਕਿਹੜੇ ਰਾਜ ਹੋਣਗੇ ਕਿਹੜੇ ਕਿਹੜੀਆਂ ਯੂਟੀਜ਼ ਹੋਣਗੀਆਂ ਭਾਰਤ ਦੇ ਵਿੱਚ ਉਹਦੇ ਬਾਰੇ ਦੱਸਿਆ ਗਿਆ ਹੈ ਦੂਸਰੇ ਸ਼ਡਿਊਲ ਦੇ ਵਿੱਚ ਕੁਝ ਸੰਵਿਧਾਨਕ ਅਹੁਦੇਦਾਰਾਂ ਦੀਆਂ ਤਨਖਾਹਾਂ ਬਾਰੇ ਦੱਸਿਆ ਗਿਆ ਹੈ ਜਿਵੇਂ ਰਾਸ਼ਟਰਪਤੀ ਰਾਜਪਾਲ ਜੱਜਾਂ ਵਗੈਰਾ ਬਾਰੇ ਤੀਸਰਾ ਜੋ ਸ਼ਡਿਊਲ ਹੈ ਉਹਦੇ ਵਿੱਚ ਸਹੁੰ ਚੁੱਕਣ ਸੰਬੰਧੀ ਕੁਝ ਫਰੇਮਵਰਕ ਦਿੱਤਾ ਗਿਆ ਹੈ ਕਿ ਕਿਹੜਾ ਅਧਿਕਾਰੀ ਕਿਹੜਾ ਸੰਵਿਧਾਨਕ ਅਧਿਕਾਰੀ ਕਿਸ ਭਾਸ਼ਾ ਕਿਸ ਸ਼ਬਦਾਵਲੀ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕੇਗਾ ਜੋ ਚੌਥਾ ਭਾਗ ਹੈ ਉਹਦੇ ਵਿੱਚ ਚੌਥਾ ਸ਼ਡਿਊਲ ਹੈ ਉਹਦੇ ਵਿੱਚ ਰਾਜਾਂ ਨੂੰ ਸੀਟਾਂ ਦਿੱਤੀਆਂ ਗਈਆਂ ਹਨ ਰਾਜ ਸਭਾ ਦੀਆਂ ਸੀਟਾਂ ਦੀ ਵੰਡ ਕੀਤੀ ਗਈ ਹੈ ਪੰਜਵਾਂ ਭਾਗ ਅਨੁਸੂਚਿਤ ਖੇਤਰਾਂ ਅਤੇ ਅਨੁਸੂਚਿਤ ਕਬੀਲਿਆਂ ਦੇ ਪ੍ਰਸ਼ਾਸਨ ਸੰਬੰਧੀ ਹੈ 6ਵਾਂ ਭਾਗ ਵੀ ਇਸੇ ਸੰਬੰਧੀ ਹੈ ਪਰੰਤੂ ਇਹਦੇ ਵਿੱਚ ਸਿਰਫ 4 ਰਾਜਾਂ ਆਸਾਮ ਮੇਘਾਲਿਆ ਤ੍ਰਿਪੁਰਾ ਅਤੇ ਮਿਜ਼ੋਰਮ ਦੇ ਇਹਨਾਂ ਅਨੁਸੂਚਿਤ ਖੇਤਰਾਂ ਦੇ ਪ੍ਰਸ਼ਾਸਨ ਬਾਰੇ ਵਿਵਸਥਾਵਾਂ ਹਨ 7ਵਾਂ ਭਾਗ ਬਹੁਤ ਹੀ ਇੰਪੋਰਟੈਂਟ ਹੈ 7ਵਾਂ ਸ਼ਡਿਊਲ ਕੇਂਦਰ ਅਤੇ ਰਾਜਾਂ ਵਿਚਕਾਰ ਵਿਸ਼ਿਆਂ ਦੀ ਵੰਡ ਕਰਦਾ ਹੈ ਇਸ ਵਿੱਚ 3 ਲਿਸਟਾਂ ਦਿੱਤੀਆਂ ਗਈਆਂ ਹਨ ਯੂਨੀਅਨ ਲਿਸਟ ਸਟੇਟ ਲਿਸਟ ਅਤੇ ਕਨਕਰੈਂਟ ਲਿਸਟ ਯੂਨੀਅਨ ਲਿਸਟ ਦੇ ਵਿੱਚ 97 ਸਬਜੈਕਟ ਹਨ ਜਿਨ੍ਹਾਂ ਬਾਰੇ ਪਾਰਲੀਮੈਂਟ ਕਾਨੂੰਨ ਬਣਾਉਂਦੀ ਹੈ ਜੋ ਸਟੇਟ ਲਿਸਟ ਹੈ ਉਹਦੇ ਵਿੱਚ 66 ਸਬਜੈਕਟ ਹਨ ਜਿਨ੍ਹਾਂ ਬਾਰੇ ਰਾਜ ਕਾਨੂੰਨ ਬਣਾ ਸਕਦੇ ਹਨ ਅਤੇ ਜੋ ਕਨਕਰੈਂਟ ਲਿਸਟ ਹੈ ਉਹਦੇ ਵਿੱਚ 47 ਵਿਸ਼ੇ ਹਨ ਜਿਨ੍ਹਾਂ ਬਾਰੇ ਦੋਵੇਂ ਹੀ ਕਾਨੂੰਨ ਬਣਾ ਸਕਦੇ ਹਨ 8ਵੇਂ ਜੋ ਸ਼ਡਿਊਲ ਹੈ ਉਹਦੇ ਵਿੱਚ ਭਾਸ਼ਾਵਾਂ ਦੀ ਬਾਰੇ ਦੱਸਿਆ ਗਿਆ ਹੈ ਸਾਡੀਆਂ ਭਾਸ਼ਾਵਾਂ ਸ਼ਾਮਿਲ ਹਨ 22 ਭਾਸ਼ਾਵਾਂ ਇਹਦੇ ਵਿੱਚ ਸ਼ਾਮਿਲ ਹਨ 9ਵੀਂ ਅਨੁਸੂਚੀ ਦੇ ਵਿੱਚ ਕੁਝ ਕਾਨੂੰਨਾਂ ਨੂੰ ਵਿਸ਼ੇਸ਼ ਸੁਰੱਖਿਆ ਦਿੱਤੀ ਗਈ ਹੈ ਕਿ ਚਾਹੇ ਉਹ ਕੁਝ ਮੌਲਿਕ ਅਧਿਕਾਰਾਂ ਦੀ ਉਲੰਘਣਾ ਵੀ ਕਰ ਰਹੇ ਹੋਣ ਉਹਨਾਂ ਨੂੰ ਰੱਦ ਨਹੀਂ ਕੀਤਾ ਜਾ ਸਕਦਾ 10ਵੇਂ ਅਨੁਸੂਚੀ ਦੇ ਵਿੱਚ ਦਲ ਬਦਲੀ ਰੋਕੂ ਕਾਨੂੰਨ ਹੈ ਕਿ ਜੇ ਕੋਈ MLA ਜਾਂ MP ਜਿੱਤ ਕੇ ਆਪਣੀ ਪਾਰਟੀ ਬਦਲ ਲੈਂਦਾ ਹੈ ਤਾਂ ਉਸ ਨੂੰ ਆਪਣੀ ਸੀਟ ਛੱਡਣੀ ਪਵੇਗੀ ਕਿਸ ਤਰ੍ਹਾਂ ਛੱਡੀ ਜਾਵੇਗੀ ਉਸ ਸੰਬੰਧੀ ਵਿਵਸਥਾ ਹੈ 11ਵੀਂ ਅਨੁਸੂਚੀ ਦੇ ਵਿੱਚ ਪੰਚਾਇਤਾਂ ਦੇ ਅਧਿਕਾਰ ਖੇਤਰ ਸੰਬੰਧੀ ਅਤੇ 12ਵੀਂ ਅਨੁਸੂਚੀ ਦੇ ਵਿੱਚ ਮਿਊਂਸਪੈਲਿਟੀਆਂ ਦੇ ਅਧਿਕਾਰ ਖੇਤਰ ਸੰਬੰਧੀ ਵਿਵਸਥਾਵਾਂ ਹਨ ਇਸ ਤਰ੍ਹਾਂ ਇਹ ਸਾਡੇ ਸੰਵਿਧਾਨ ਦਾ ਮੁੱਖ ਢਾਂਚਾ ਹੈ ਇਸ ਢਾਂਚੇ ਨੂੰ ਦਾ ਇੱਕ ਸਟਰਕਚਰ ਆਪਣੇ ਮਾਇੰਡ ਦੇ ਵਿੱਚ ਬਿਲਡ ਕਰਨ ਤੋਂ ਬਾਅਦ ਅਸੀਂ ਸੰਵਿਧਾਨ ਦੀ ਕਿਸੇ ਵੀ ਵਿਵਸਥਾ ਨੂੰ ਜੇ ਅਸੀਂ ਪੜ੍ਹਦੇ ਹਾਂ ਤਾਂ ਉਸ ਨੂੰ ਮੈਨੂੰ ਉਮੀਦ ਹੈ ਕਿ ਅਸੀਂ ਚੰਗੀ ਤਰ੍ਹਾਂ ਸਮਝ ਸਕਾਂਗੇ ਬਹੁਤ ਬਹੁਤ ਧੰਨਵਾਦ ਗੁੱਡ ਲੱਕ